ਉਦਵ ਕਰਤ ਮਨ ਨਹਿ ਰਵਲ ਹੋਆ ਖਰਮਾਦਗ ਚਲ ਤ ਭ੍ਰਮ ਸਗਲਾ ਖੋਇਆ ਗੁਰੂ ਦੀ ਸੰਗਤ ਵਾਸਤੇ ਪ੍ਰਕਾਸ਼ਤ ਕਰਨ ਕਰਕੇ ਮਨ ਵੀ ਨਿਰਮਲ ਹੋ ਗਿਆ ਉਦ ਵੀ ਕੋਇਆ ਗੁਰੂ ਦੇ ਵਾਰੇ ਹੀ ਗਦੀ ਮਾਰਗ ਵਿੱਚ ਚੱਲੇ ਆ ਸੰਪੂਰਨ ਭਗਤ ਵੀ ਕੋ ਦਿੱਤੇ ਨਾਮ ਨਦਾਨ ਸਤ ਗੁਰੂ ਸਣਾਇਆ ਮਟ ਗਏ ਸਗਲ ਰੋਗਾਂ ਜੀਓ ਦਾਵ ਜੋ ਨਿੱਦਾਂ ਦਾ ਕਾ ਸੋ ਸਤ ਗੁਰੂ ਨੇ ਸੁਣਾਇਆ ਸਪੂਰ ਰੋਗ ਮਟ ਗਏ ਆਂਤਰਵਾਹ ਤੇਰੀ ਬਾਣੀ ਤੋਦ ਆਪਕ ਤੀਤੈ ਆਪ ਵਖਾਣੀ ਕੀ ਮੇਰੀ ਗੁਰੂ ਨਾਨਕ ਅੰਦਰ ਭਰ ਆਪ ਸੰਤੀ ਵੱਧਵਾ ਵੇਖ ਨਹੀਂ ਜੋ ਵਾਰ ਬੋਲਦੇ ਆ ਇਸ ਨੂੰ ਵੈਖ ਨਹੀਂ ਕਹਿੰਦੇ ਇਹ ਤੇਰੀ ਆਹੀ ਬਾਣੀ ਆ ਚਾਦ ਬਾਣੀ ਆ ਚਾਦ ਖਾਣੀ ਆ ਨੇ ਅੰਡਜ ਜੇਰਜ ਉਤਪੁਜ ਸੇਤਜ ਤੇਰੇ ਕੀਤੇ ਜਾਨਤਾ ਸਜਣ ਵਾਲਾ ਤੂੰ ਹੀ ਹੈ ਮੇਰੇ ਵਾਹੇ ਕੋ ਚਾਦ ਬਾਣੀਆ ਚਾਦ ਖਾਣੀ ਪਦ ਆਪ ਸ਼ਾਂਤੀ ਮਦ ਮਾ ਵੈਖ ਤੈਨੇ ਆਪ ਕਥਨ ਕੀਤੇ ਕਿ ਵੇਦ ਰੂਪ ਕਰਕੇ ਪ੍ਰਗਟ ਕਰ ਦਿੱਤੀ ਤੇ ਆਪ ਹੀ ਅਚਰਜ ਰੂਪ ਕਰਕੇ ਵਖਿਆਨ ਕੀਤੀ ਗੋਦ ਕਹਿਆ ਸਭ ਏਕੋ ਏਕੋ ਅਬਦ ਨ ਕੋਈ ਹੋਏਗਾ ਜੀਓ ਤਿਸ ਬੇਦੂ ਬਾਣੀ ਦੇ ਸਿਧਾਂਤ ਨੂੰ ਲੈ ਕੇ ਗੁਰੂ ਨੇ ਇਫਤਿਹਾਨ ਕਥਨ ਕੀਤਾ ਅਵਦੀਹ ਸੰਦੇਸ਼ ਦਿੱਤਾ ਕਿ ਭੂਤ ਕਾਲ ਜੋ ਲੰਘ ਚੁੱਕਾ ਸਮਾਂ ਅਵੈਕਤ ਕਾਲ ਅੱਗੇ ਆਵੇਗਾ ਵਰਤਮਾਨ ਕਾਲ ਚੱਲ ਰਿਹਾ ਹੈ ਭੂਤ ਕਾਲ ਵਿੱਚ ਵੀ ਇੱਕ ਅਦੁੱਤੀ ਬ੍ਰਹਿਮ ਸੀ ਆਬ ਵਰਤਮਾਨ ਕਾਲ ਵਿੱਚ ਵੀ ਇੱਕ ਹੀ ਹੈ ਅੱਗੇ ਅਵੈਕਤ ਕਾਲ ਵਿੱਚ ਵੀ ਦੂਜਾ ਨਹੀਂ ਹੋਵੇਗਾ ਇੱਕ ਹੀ ਹੋਵੇਗਾ ਅਮਰਤ ਰਸ ਹਰ ਗੁਰ ਤੇ ਪੀਆ ਖਾ ਰ ਪੈਨਣ ਨਾਮ ਭੋਜਨ ਦੀਆ ਖਰੀਦਾ ਨਾਮ ਰੂਤੀ ਅਮਰਤ ਰਸ ਗੁਰੂ ਤੋਂ ਪੀਤਾ ਕਿਉਂਕਿ ਜਿਨ੍ਹਾਂ ਨੇ ਗੁਰੂ ਦਾ ਉਪਦੇਸ਼ ਲਿਆ ਤੇ ਇਹਨਾਂ ਦਾ ਖਾ ਰ ਨਾਮ ਹੀ ਭੋਜਨ ਵਾਹੀ ਗੁਰੂ ਦੇ ਨਾਮ ਦਾ ਹੀ ਪੈਨਣਾ ਹੋਇਆ ਨਾਮ ਰੰਗ ਨਾਮ ਝੂਜ ਤਵਾਸੇ ਨਾਉ ਨਾਨਕ ਕੀਦੈ ਭੋਗਾ ਜੀਉ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਪਿਆਰਿਓ ਨਾਮ ਦਾ ਆਨੰਦ ਨਾਮ ਦੇ ਅਚਲ ਜ ਤਮਾਸ਼ੇ ਨਾਮ ਦਾ ਭੋਗਣਾ ਕੀਤਾ ਭਾਵੇਂ ਕਿ ਸਦ ਵਿੱਚ ਪਰਮੇਸ਼ਰ ਨਾਮੀ ਨੂੰ ਜਾਣਿਆ ਕਿ ਮੇਰਾ ਨਾਮੀ ਵਾਹੀਂ ਗੁਰੂ ਘਟ ਘਟ ਵਿੱਚ ਬੈਠਾ ਹੈ ਸਭਾ ਘਟ ਰਾਮ ਬੋਲੇ ਰਾਮ ਬੋਲੇ ਰਾਮ ਨਾਮ ਕੋ ਬੋਲੇ ਰਿਹਾ ਆਪ ਕੀ ਬੋਲਦਾ ਕਹ ਕੋ ਦੂਜਾ ਨਹੀਂ ਉਹ ਸਭ 나 ਵਿੱਚ ਬੈਠਾ ਹੈ ਸਦੇ ਬਿ ਆਪਕ ਹੈ ਵਾਜੋ ਮਹੱਲਾ ਤੁੰਜੋ ਗੋ ਸਗਲ ਸੰਤਨ ਬੈ ਵਸਤ ਇਕ ਮੰਗੋ ਕਰੋ ਬਿਨੰਤੀ ਮਾਦ ਤਿਆਗੋ हे महाराज ਸਭ ਸੰਤ ਜਨਾਂ ਦੇ پاس ਇੱਕ ਜੋ ਧੂੜੀ ਰੂਪ ਵਸਤੂ ਹੈ ਸੋ ਮੈਂ ਮੰਗਦਾ ਹਾਂ ਕਿ ਖੇ ਰੱਬ ਦੇ ਜਨੋਂ ਆਪਣੀ ਚਰਨਾ ਦੀ ਧੂੜੀ ਬਖਸ਼ੋ ਬਾਣ ਤਿਆ ਕੇ ਬੇਨਤੀ ਕਰਦਾ ਹਾਂ ਦਿਮਨਤਾ ਨਿਮਰਤਾ ਸਯੁਗਤ ਹੋ ਕੇ ਸਗਲ ਸੰਤਨ ਪਹਿ ਵਸਤ ਇੱਕ ਮੰਗੂ ਇੱਕ ਵਸਤ ਇਹੀ ਮੰਗਦਾ ਹਾਂ ਕਿ ਤੁਹਾਡੇ ਚਰਨਾ ਦੀ ਧੂੜੀ ਮਿਲ ਜਾਵੇ ਕਰੋ ਬੇਨੰਤੀ ਮਾਨ ਤਿਆਗੋ ਵਾਰ ਵਾਰ ਜਾਈ ਲਖ ਵਰਿਆ ਦੇਹੋ ਸੰਤਨ ਕੀ ਧੂਰਾ ਜੀਓ ਕੀ ਮੇਰੇ ਵਾਹਿਗੁਰੂ ਕੀ ਨਰੰਕਾਰ ਅਨੇਕ ਵਾਰ ਤੁਹਾਡੇ ਉਪਰੋਂ ਬਲਿਹਾਰ ਕੁਰਬਾਨ ਜਾਂਦਾ ਦੋ ਸੰਤ ਜਨਾਂ ਦੇ ਚਾਨਾਂ ਦੀ ਧੂੜੀ ਬਖਸ਼ੋ ਇਹ ਮਹਦਾਬਤ ਕਰੋ ਤੁਮ ਦਾਤੇ ਤੂ ਮੋ ਪ੍ਰਖ ਵਧਾਉਤੇ ਤੁਮ ਸਮਰਥ ਸਦਾ ਸੁਖ ਦਾਤੇ ਤੁਸੀਂ ਦਾਤੇ ਹੋ ਵਿਧਾਤਾ ਪ੍ਰਖ ਹੋ ਤੁਸੀਂ ਸਭ ਸੁਖਾਂ ਦੇ ਦੇਣੇ ਨੂੰ ਸੁਭਰਤ ਹੋ ਸਾਬਕ ਤੁਮ ਹੀ ਤੇ ਵਰਸਾਵ ਆਉ ਸਦ ਕਰਹੁ ਘਮਾਰਾ ਪੂਰਾ ਜੀਉ ਸਭ ਕੋਈ ਆਪ ਤੇ ਹੀ ਬਸਾਉਂਦਾ ਸਰਬਜੀਵ ਆਪ ਤੇ ਸਦ ਪਦਾਰਥਾਂ ਨੂੰ ਪ੍ਰਾਪਤ ਹੁੰਦੇ ਨੇ। ਹਉਸਾ ਸਮਾ ਮਨੁੱਖ ਜਨਮ ਸਾਡਾ ਸਫਲ ਕਰੋ ਪਾਤਸ਼ਾਹ। ਦਰਸਨ ਤੇਰੇ ਭਗਵਨ ਪਨੀਤਾ। ਆਤਮ ਗੜ ਵਿਖਮ ਤੈਨਾਹੀ ਜੀਤਾ ਹੈ ਮਹਾਰਾਜ ਤੇਰੇ ਦਰਸ਼ਨ ਕਰਕੇ ਹੀ 14 ਲੋਕ ਪਵਿੱਤਰ ਹੁੰਦੇ ਨੇ ਜਿਨ੍ਹਾਂ ਨੇ ਦਰਸ਼ਨ ਕੀਤਾ ਤਿਨ੍ਹਾਂ ਨੇ ਮਨ ਰੂਪੀ ਜੋ ਕਠਨ ਕਿਲਾ ਸੋ ਜਿੱਤ ਲਿਆ ਤੁਮ ਦਾਤੇ ਤੁਮੋ ਪੁਰਖ ਵਧਾਤੇ ਤਦ ਜੀਵਣ ਅਵਰਨਾ ਸੂਰਾ ਜੀਓ ਤੁਸੀਂ ਦਾਤੇ ਸੋ ਤੁਸੀਂ ਪੁਰਖ ਵਧਾਤੇ ਪੁਰਖ ਇਹ ਦੇ ਜੱਸਾ ਵੱਡਾ ਕੋਈ ਸੂਦ ਵੀਰ ਨਹੀਂ ਅਦੇ ਨ ਸੰਤਨ ਕੀ 베ਰਾ ਮੁਖ ਲਾਗੀ ਦਰਮਤ ਬੇਨਸੀ ਕੋ ਬੁੱਧ ਆ ਭਾਗੀ ਜਬ ਸੰਤਾਂ ਦੀ ਚੰਨ ਧੂੜ ਮੇਰੇ ਮੁਖ ਮੇ ਲੱਗੀ ਤਬ ਕੋਟੀ ਸਿੱਖਿਆ ਦੇ ਧਾਰਨੇ ਵਾਲੀ ਕੋ ਬੁੱਧ ਨਸ਼ਟ ਹੋ ਗਈ ਇਹ ਬਖਸ਼ਿਆ ਕੋਈ ਆ ਸੱਚ ਕਰ ਵੈਸ ਰਹੀ ਗੁਣ ਗਾਏ ਨਾਨਕ ਬੇਨਸੀ ਕੂਰਾ ਜੀਓ ਵਾਟਸ਼ਾ ਪਤਮਾਉਂਦੇ ਨੇ ਜਬ ਪਰਮੇਸ਼ਰ ਦੇ ਗੁਣ ਗਾਇਣ ਕਰਨੇ ਕਰਕੇ ਝੂ ਰਾਜਿਕ ਵਿਕਾਸ ਵਣਸ ਗਏ ਗੁਣ ਗਾਏ ਗੁਰੂ ਨਾਨਕ ਦੇ ਸੱਚ ਘਰ ਵਿੱਚ ਬੈਠੇ ਸਰੂਪ ਵਿੱਚ ਅਭੇਦ ਹੋਏ ਸਤ ਸੰਗਲ ਵਿੱਚ ਸਥਿਤ ਹੋ ਰਹੇ ਗੁਣ ਗਾਇਣ ਕੀਤੇ ਨੇ ਗੁਣ ਗਾਏ ਨੇ ਵਾਜੋ ਮਹਲਾ ਪੰਜਵਾਂ ਵਿਸਰਨਾਹੀ ਏ ਵਡ ਦਾਤੇ ਕਦ ਕਰਪਾ ਭਗਤਨ ਸੰਗ ਰਾਤੇ ਪਾਤਸ਼ਾਹ ਪਰਮਾਉਦੇ ਨੇ ਹੀ ਐਸੀ ਵੱਡੀ ਦਾਤੀ ਮੇਰੀ ਵਾਹੀ ਗੁਰੂ ਗੁਰੂ ਨਾਨਕ ਜੋ ਸਭ ਪਰਪੰਚ ਨੂੰ ਦਾਤ ਦੇਣ ਵਾਲਾ ਤੂੰ ਮਾਲਿਕ ਤੂੰ ਮੈਨੂੰ ਮਤ ਵਿਸਰ ਨਾ ਮਤ ਕੋਲ ਕਿਉਂਕਿ ਆਪ ਕਿਰਪਾ ਕਰਕੇ ਆਪਣੀ ਭਗਤਾਂ ਦੇ ਸਾਥ ਰਤੇ ਹੋਏ ਕੋ ਦੇਨ ਸਰਣ ਜਿਉ ਤੋਦ ਤਿਆਈ ਇਹੋ ਦਾਤ ਮੋਇ ਕਾਰਣਾ ਜਿਉ ਬੇਨੂਏ ਦਾਤ ਦਵੋ ਜਿਸ ਕਰਕੇ ਦਿਨ ਰਾਤ ਤੈਨੂੰ ਤਿਆਵਾ ਤੈਨੂੰ ਜਗਾ ਬਾਟੀ ਅੰਦੀ ਸੁਰਤ ਸਵਾਈ ਸਭ ਕਿਸ ਦੀਆ ਭਲੀ ਆ ਜਾਈ ਦਿੱਤੀ ਵੀ ਆਦਿਕ ਪੰਜ ਤਤ ਨੇ ਪੌਣ ਪਾਣੀ ਅਗਨੀ ਆਕਾਸ਼ ਤਤਤੀ ਇਹ ਪੰਜ ਤਤ ਨੇ ਪੰਜ ਤਤ ਰਚਤੇ ਦੇਹੀ ਜੜ ਹੈ ਜਿਸ ਦੇ ਵਿੱਚ ਮੈਂ ਗਿਆਤ ਕੀ ਚੇਤਨ ਸਤਾ ਪ੍ਰਾਪਤ ਕੀਤੀ ਸਭ ਕੁਝ ਦਿੱਤਾ ਹੈ ਚੰਗੀ ਹਸਤਾਨ ਬਖਸ਼ੀ ਨੇ ਸਭ ਕੁਝ ਦਿਆ ਭਲਿਆ ਜਾਏ ਕਿਉਂਕਿ ਪਰਮੇਸ਼ਰ ਨੇ ਬਹੁਤ ਕੁਝ ਬਖਸ਼ਿਆ ਆ। ਆਨੰਦ ਬਨੋ ਦੇ ਚੋਜ ਤਮਾਸੇ ਤੁਦ ਭਾਵੈ ਸੋ ਹੋਣਾ ਜਿਓ। ਅਦੇਕ ਪ੍ਰਕਾਰ ਦੇ ਬਲਾਵਸ ਕੌਤਕ ਤਮਾਸ਼ੀ ਕਰਕੇ ਮਨ ਬਾਣੀ ਸਰੀਰ ਨੂੰ ਆਨੰਦ ਦਿੱਤਾ। ਜੋ ਤੈਨੂੰ ਭਾਉਂਦਾ ਸੋ ਅੱਗੇ ਨੂੰ ਜੋ ਹੋਣਾ ਜਿਸਦਾ ਦਿੱਤਾ ਸਭ ਕਿਸ ਲੈਣਾ ਛਤੀ ਅੰਮ੍ਰਿਤ ਭੋਜਨ ਖਾਣਾ ਕੀ ਮਹਾਰਾਜ ਜਿਸ ਤੇਰਾ ਦਿੱਤਾ ਹੋਇਆ ਸਾਨੂੰ ਜੀਵਾਂ ਨੇ ਸਭ ਕੁਝ ਲੈਣਾ ਕੀਤਾ ਬਹੁਤ ਪ੍ਰਕਾਰ ਦੇ ਭੋਜਨ ਅੰਮ੍ਰਿਤ ਸਮਾਨ ਖਾਣੇ ਦਿੱਤੇ ਨੇ ਬਖਸ਼ੇ ਨੇ ਸਹਿਜ ਸੁਖਾਲੀ ਸੀਤਲ ਪਵਣਾ ਸਹਿਜ ਖੇਲ ਰੰਗ ਕਰਣਾ ਜੀਓ ਕੀ ਬਿਰੇਵਾ ਹੈ ਗੁਰੂ ਸੇਜ ਸੁਖਾਲੀ ਸੀਤਲ ਪਵਨ ਸਹਿਜ ਕੇਲ ਰੰਗ ਕਰਨਾ ਜੀ ਸੇਜ ਸੁਖਾਂ ਵਾਲੀ ਸੀਤਲ ਪਵਨ ਵਕਸੀ ਹੈ ਤੂੰ ਸੁਤੇ ਹੀ ਬਲਾਸ ਅਨੰਨ ਕਰਨਾ ਕਰ ਦੇ ਹਾਂ ਸਾਬਤ ਦੀਜੈ ਜਿਤ ਵਿਸਰਹਿ ਨਾਹੀ ਸਾਬਤ ਦੀਜੈ ਜਿਤ ਤੋਦ ਤਿਆਈ ਕੀ ਮੀਦੀ ਪਰਵਤਗਾਦ ਮੀਦੀ ਵਹੀ ਗੁਦ ਸੋ ਬੁੱਧ ਦੀਜੈ ਜਿਤ ਵਿਸਰਹਿ ਨਾ ਕੀ ਸਾ ਮਤ ਦੀਜੈ ਜਿਤ ਤੁਦ ਧਿਐ ਉਹ ਬੁੱਧੀ ਬਖਸ਼ ਜਿਸ ਕਰਕੇ ਤੂੰ ਵਿਸਰ ਨਾ ਜਾਵੇਂ ਨਾ ਭੁੱਲੇ ਐਸੀ ਸਿੱਖਿਆ ਦੇ ਜਿਸ ਕਰਕੇ ਤੇਰਾ ਧਿਆਨ ਕਰਦਾ ਰਸਾਨ ਸਾ ਸਾਸਤੀਰੇ ਗੁਣ ਗਾਵਾਂ ਉਟ ਨਾਨਕ ਗੁਰ ਚਰਣਾ ਜੀਓ ਇਹ ਮਹਾਰਾਜ ਗੁਰੂ ਦੇ ਚਰਣਾ ਦਾ ਆਸਰਾ ਲੈ ਕੇ ਸਤਿਗੁਰੂ ਸਵਾਸ ਸਵਾਸ ਤੇਰੀ ਗੁਣ ਗਾਵਾਂ ਇਹ ਬਖਸ਼ਿਸ਼ ਕਰ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਵੇਹੋ ਇਹ ਚਾਹ ਦਿਨ ਰਾਤ ਤੇਰੇ ਗੁਣ ਗਾਵਾਂ ਤੇਰੀ ਬੰਦਗੀ ਵਿੱਚ ਜੁੜਾਂ ਇਹ ਬਖਸ਼ਿਸ਼ ਬਖ ਰਹਿਮਤ ਕਰ ਵਾਜੋ ਮਘਲਾ ਪੰਜੋ ਵਾ ਸਫਤ ਸਲਾਹਣ ਤੇਰਾ ਹੁਕਮ ਰਜਾਈ ਸੋ ਗਿਆਨ ਧਿਆਨ ਜੋ ਤਦ ਭਾਈ ਇਹ ਰਜਾ ਕੁੰਦੀ ਪਰਮੇਸ਼ਰ ਤੇਰੀ ਉਸਤਤੀ ਕਾ ਹੁਕਮ ਮੰਨਾ ਜੋ ਗਿਆਨ ਧਿਆਨ ਵਰਤੀ ਤੈਨੂੰ ਭਾਈ ਉਹੀ ਸਭਲਕ ਸੋਈ ਜਪ ਜੋ ਪ੍ਰਭ ਜਿਉ ਭਾਵਨ ਭਾਨੇ ਪੂਰ ਗਿਆਨ ਦਾ ਜਿਉ ਕੀ ਬਿਰੀ ਵਾਹਿਗੁਰੂ ਜੋ ਤੈਨੂੰ ਪੌਂਦਾ ਉਸ ਹੈ ਉਹੀ ਜਪ ਹੈ ਜੋ ਤੇਰੇ ਹੁਕਮ ਮੰਨਣੇ ਕਰਕੇ ਪੂਰ ਗਿਆਨ ਹੁੰਦਾ ਹੈ ਕਿਉਂਕਿ ਹੁਕਮ ਦੀ ਖੇੜ ਹੈ ਹੁਕਮ ਮੰਨਿਆ ਕੋ ਵਾ ਪਰਵਾਣਤਾ ਖਸਮੇ ਕਾ ਬਹਿਲ ਪਾਈ ਸੀ ਹੋ ਕਮਨ ਦਾ ਸੁਖ ਪਾਇਆ ਪ੍ਰੇਮ ਸੁਹਾਗਣ ਹੋਇ। ਅਮਰਤ ਨਾਮ ਤੇਰਾ ਸੋਈ ਗਾਵ। ਜੋ ਸਾਹਿਬ ਤੇਰਾ ਮਨ ਭਾਵੈ। ਕੀ ਮੇਰੇ ਗੁਰੂ ਨਾਨਕ ਤੇਰੇ ਅਮਰਤੰਦ ਰੂਪ ਨਾਮ ਨੂੰ ਉਹ ਗਾਉਂਦਾ ਹੈ ਉਹ ਜਪਦਾ ਹੈ। ਕੀ ਸਾਹਿਬ ਜੋ ਤੇਰੇ ਮਨ ਵਿੱਚ ਪਾਉਂਦਾ ਜੋ ਤੈਨੂੰ ਪਿਆਰਾ ਉਹ ਤੇਰੇ ਗੁਣਾਂ ਨੂੰ ਗਾਉਂਦਾ ਤੇਰੇ ਨਾਮ ਨੂੰ ਜਪਦਾ ਕਿਉਂਕਿ ਤੂੰ ਐਸਾ ਵਾਲਿਕ ਅਵਾਜੀ ਨੇ ਬਖਸ਼ਿਸ਼ਾਂ ਕਰਨੀਆਂ ਤੰ ਧੰਵ ਵਵਹਨ ਸਿੰਘ ਮਹਾਰਾਜ ਜੀ ਦੀ ਭਾਈ ਜੋ ਗੁਰੂ ਨਾਨਕ ਦਾ ਗੁਰੂ ਨਾਨਕੀ ਉਹਦਾ ਉਹ ਕੈਸਾ ਵਾਲ ਬੜਾ ਦਿਆਲੂ ਬੜਾ ਕਿਰਪਾਲੂ ਟੈਂਡ ਵਿੱਚ ਦੇਰੀ ਵਕਸ਼ਣ ਵਿੱਚ ਦੇਰੀ ਨਹੀਂ ਬੜਾ ਦੇ ਆ ਦੂਖ ਹੈ ਬਾਦਸ਼ਾਹ ਫਮਾਉਂਦੇ ਨਹੀਂ ਤੋ ਸੰਤਨ ਕਾ ਸੰਤ ਤੋਂ ਵਾਰੇ ਸੰਤ ਸਾਹਿਬ ਮਨ ਮਾਨਾ ਜੀਓ ਇਹ ਮੇਰੇ ਗੁਰੂ ਨਾਨਕ ਤੋਂ ਸੰਤਾਂ ਦਾ ਸਵਾਮੀ ਹੈ ਬਾਦਸ਼ਾਹ ਨੇ ਆਹ ਕਈ ਦਿਨਾਂ ਦੇ ਭੁੱਖੇ ਜਗਤ ਦੇ ਰਹਿਮਤ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲੰਗਰ ਛਕਾਇਆ ਕਿ ਮੇਰੇ ਪਿਆਰੇ ਸੰਤ ਕਈ ਦਿਨਾਂ ਦੇ ਭੁੱਖੇ ਨੇ ਔਰ ਪਿਤਾ ਅੱਬਾ ਮਹਤਾ ਕਾਲੂ ਜੀ ਤੋਂ ਬਾਦ ਵੀ ਕਰਦੇ ਕਿਉਂਕਿ ਇਹਦਾ ਗੁਰੂਦਾਨ ਕੀ ਆਪਣੀਆਂ ਜਨਾਂ ਦਾ ਪਿਆਰਾ ਜੋ ਗੁਰੂ ਨਾਨਕ ਦਾ ਗੁਰੂ ਨਾਨਕ ਹੀ ਉਹਦਾ ਉਹ ਕੈਸਾ ਹਾਲ ਤੂੰ ਸੰਤਨ ਦਾ ਸੰਤ ਤੁਮਾਰੇ ਸੰਤ ਸਾਹਿਬ ਮਨਵਾਨਾ ਜੀ ਇਹ ਮੇਰੀ ਵਾਹਿਗੁਰੂ ਤੂੰ ਸੰਤਾਂ ਦਾ ਮਾਲਕ ਸੁਆਮੀ ਸੰਤ ਤੇਰੇ ਦਾਸ ਇਹ ਸਾਹਿਬ ਸੰਤਾਂ ਦਾ ਮੰਤ ਤੇਰੇ ਵਿੱਚ ਮੰਨਿਆ ਹੈ ਮਨ ਮੰਨਿਆ ਤੋਂ ਹਰ ਜਾਵੇ ਇੱਕ ਰੂਪ ਤੇਰੀ ਨਾਲ ਕੋ ਸੰਤ ਆਰਾਮ ਹੈ ਇੱਕ ਸੰਤ ਤੇ ਰਾਮ ਇੱਕ ਨੇ ਦੋ ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾ ਕਾ ਨਾਉ ਬਬਿਕ ਸੰਤਾਂ ਕੋ ਮਤ ਕੋਈ ਦਿੰਦੋ ਸੰਤ ਰਾਮ ਹੈ ਇੱਕ ਭਗਤ ਕਬੀਰ ਜੀ ਦੇ ਪਾਵਨ ਬਚਨ ਭੁੱਲ ਕੇ ਵੀ ਸੰਤਾਂ ਦੀ ਨਿੰਦਿਆ ਨਾ ਕਰੋ ਕਬੂਲ ਨਾ ਬੋਲੋ ਸੰਤਾਂ ਕੋ ਮਤ ਕੋਈ ਦਿੰਦੋ ਸੰਤ ਰਾਮ ਹੈ ਇੱਕੋ ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾ ਕਾ ਨਾਉ ਬਵੇਕੂ ਮੈਂ ਗੁਰੂ ਪਾਇਆ ਬਖਸ਼ਿਸ਼ਾ ਹੋਈਆਂ ਨਹੀਂ ਪਾਤਸ਼ਾਹ ਫਰਮਾਉਂਦੇ ਨੇ ਤੋ ਸੰਤਨ ਕੀ ਕਰਹਿ ਪ੍ਰਤ ਪਾਲਾ ਸੰਤ ਖੇਲੇ ਤੁਮ ਸੰਗ ਗੋਪਾਲਾ ਗੁਰੂ ਅਰਜਨ ਦੇਵ ਮਹਾਰਾਜ ਜੀ ਪਾਵਨ ਵਚਨ ਕਹਿੰਦੇ ਨਹੀਂ ਆਪਣੀ ਬਾਣੀ ਵਿੱਚ ਤੂੰ ਸੰਤਨ ਕੀ ਕਰਹਿ ਪ੍ਰਤਿਪਾਲਾ ਕੀ ਮੇਰੀ ਗੁਰੂ ਨਾਨਕ ਕੀ ਮੇਰੇ ਵੰਹੇ ਗੁਰੂ ਤੂੰ ਸੰਤ ਜਨਾਂ ਦੀ ਪ੍ਰਤੀ ਪਾਲਣਾ ਕਰਦਾ ਆਪਣੇ ਆ ਜਨਾਂ ਦੀ ਪੈਜ ਪ੍ਰਤਿਗਿਆ ਤੂੰ ਆਪ ਰੱਖਦਾ ਔਰ ਤੂੰ ਸੰਤਾਂ ਦਾ ਪ੍ਰਾਣ ਰੂਪ ਹੈ ਜਿਵੇਂ ਭਗਤ ਨਾਮਦੇਵ ਮਹਾਰਾਜ ਜੀ ਨੇ ਵਚਨ ਕਹਿ ਦਿੱਤੇ ਖੰਭ ਰੇਡੀ ਪ੍ਰਾਣ ਅਧਾਰਾ ਵੇਦਾ ਪ੍ਰਭੂ ਪ੍ਰਾਣਾਦਾ ਦਾ ਵੇਢੀ ਪ੍ਰੀਤ ਵਜੂਰੀ ਵਾਂਗ ਜੋ ਕੋ ਸ਼ਾਨ ਸੁਭਾਵੈ ਲੋਕ ਕੁਟੰਬ ਸਭੂ ਤੇ ਤੋੜੈ ਤੋ ਆਪਨ ਵੇਢੀ ਆਗੈ ਲੋਕਾਂ ਨਾਲੋਂ ਤੋੜ ਨਹੀਂ ਪੈਦੀ ਉਹ ਆਪਣੇ ਆਪ ਚੱਲ ਕੇ ਆਵੇਗਾ ਪਾੜ پڑੋਸਣ ਪੁੱਛ ਲੈ ਨਾਮਾ ਕਾਇ ਪੈ ਕਹਿ ਪੈ ਸ਼ਾਨ ਸੁਭਾਵੈ پڑੋਸਣ ਪੁੱਛਦੀ ਸੀ ਭਗਤ ਨਾਮਦੇਵ ਜੀ ਨੂੰ ਇਹ ਐਨੀ ਸੁੰਦਰ ਬੜੀ ਸੁੰਦਰ ਸ਼ਾਲ ਕਿੱਥੋਂ ਬਣਾਈ ਮੈਨੂੰ ਵੀ ਦੱਸ ਉਹ ਵੇਢੀ ਮੈਂ ਦੁੱਗਣੀ ਮਜ਼ਦੂਰੀ ਦਵਾਈ ਪਰ ਵੇਢੀ ਪ੍ਰੀਤ ਦੀ ਮਜ਼ਦੂਰੀ ਮੰਗਦਾ ਹੈ ਤਾਂ ਪ੍ਰਾਣਾ ਦਾ ਆਧਾਰ ਹੈ ਉਹ ਕਿਤੇ ਧੂਖ ਨਹੀਂ ਦੇਖ ਵੇਢੀ ਰਹੀ ਉਸ ਸਮਾਈ ਉਹ ਤਾਂ ਸਦਬ ਵਿਆਪਕ ਹੈ ਘਟ ਘਟ ਵਿੱਚ ਬੈਠਾ ਹੈ ਤੂੰ ਸੰਤ ਤਾਂ ਕੀ ਕਰੇ ਪ੍ਰਤਿਪਾਲਾਉ ਆਪ ਪਿਆਰੇਓ ਆਪਣੀਆਂ ਜਨਾਂ ਦੀ ਪ੍ਰਤੀ ਪਾਲਣਾ ਕਰਦਾ ਹੈ ਸੰਤ ਖੇਲੇ ਤੂੰ ਸੰਗ ਗੋਪਾਲਾ ਏ ਗੋਪਾਲ ਸੰਤ ਤੇਰੇ ਸਾਥ ਖੇਲ ਦੇ ਦੇ ਕਿਉਂਕਿ ਚੋਜੀ ਪ੍ਰੀਤਮ ਆਪਣੀਆਂ ਜਨਾਂ ਨਾਲ ਬੜੇ ਚੋਜ ਕਰਦਾ ਆਪਾਂ ਨੇ ਸੰਤ ਤੋ ਦੁਖ ਰਹੇ ਪਿਆਰੇ ਤੂੰ ਸੰਤਨ ਕੇ ਪ੍ਰਾਨਾ ਜੀਓ ਪਾਤਸ਼ਾਹ ਪਰਮਾਉਦੇ ਨੇ ਤੇਰੇ ਤੈਨੂੰ ਆਪਣੀ ਸੰਤ ਖਰੇ ਪਿਆਰੇ ਨੇ ਤੂੰ ਸੰਤਾਂ ਦਾ ਪ੍ਰਾਨ ਤੂੰ ਭਾਵੇਂ ਜਗਤ ਇੱਕ ਪਾਸੇ ਹੋ ਜਾਵੇ ਪਰ ਤੂੰ ਸੰਤਾਂ ਦਾ ਪਿਆਰਾ ਐਸਾ ਪਿਆਰਾ ਕਿਉਂਕਿ ਸੰਤਾਂ ਨੇ ਭਗਤਾਂ ਨੇ ਤੈਨੂੰ ਵਸ ਵਿੱਚ ਕਰ ਲਿਆ। ਪਾਤਸ਼ਾਹ ਦੇ ਬਚਨ ਨੇ ਸਭ ਕੋ ਤੇਰਾ ਵਸ ਅਗਮ ਅਗੋਚਰਾ ਸਾਰਾ ਜਗਤ ਮਿਹ ਵਾਹੇ ਗੁਰੂ ਦੀ ਵਸ ਵਿੱਚ। ਤੂੰ ਭਗਤਾਂ ਕਾ ਵਸ ਭਗਤਾਂ ਤਾਣ ਤੇਰਾ। ਪਰ ਮਿਹਦਾ ਵਾਹੇ ਗੁਰੂ ਵੀ ਆਪਣੇ ਆਪ ਕਾ ਭਗਤਾਂ ਦੇ ਵਸ ਵਿੱਚ। ਤੰ ਤਨ ਵਹ ਬਾਈ ਸਰਸਿੰਘ ਮਹਾਰਾਜ ਜੀ ਨੇ ਬਖਸ਼ਿਸ਼ਾ ਕਰਨੀ ਆ ਰੱਬ ਤੋਂ ਪਰੇ ਵੀ ਕੋਈ ਖੱਦ ਰੱਬ ਦੇ ਆ ਭਗਤਾਂ ਸੰਤਾਂ ਦੇ ਕਹ ਤਨ ਹੀ ਰੱਬ ਨੂੰ ਵੀ ਬਸ ਵਿੱਚ ਕਰਦੇ ਆ ਮੇਰੀ ਬਾੰਦੀ ਭਗਤ ਛੜਾਵੇ ਬੰਦ ਹੈ ਭਗਤ ਨਾ ਛੂਟ ਹੈ ਮੋਹੇ ਏਕ ਸਮੇ ਮੋਹ ਕੋ ਗਹਿ ਵਾਂਦੀ ਤੌਫਨ ਮੋਹੇ ਜਵਾਬ ਨਾ ਮੇਰੇ ਭਗਤ ਮੈਨੂੰ ਬੰਨ੍ਹ ਵੀ ਸਕਦੇ ਨੇ ਛੋਟੋ ਨੂੰ ਜਵਾਬ ਨਹੀਂ ਕਿਉਂਕਿ ਪ੍ਰੇਮ ਦੇ ਬੰਧਨ ਨਾਲ ਬੰਧਿਆ ਭਾਈ ਬੁੱਧੂ ਦਾ ਆਵਾ ਕੱਚਾ ਰਹੇਗੀ ਸਤਿਗੁਰੂ ਫਾਤਿਹ ਸ਼ਾਹ ਅੱਗੇ ਜਦੋਂ ਅਰਜ ਬੇਨਤੀ ਕੀਤੀ ਫਾਤਿਹਾ ਤੁਹਾਡੇ ਬਚਨ ਗੁਰੂ ਅਰਜਨ ਦੇ ਮਹਾਰਾਜ ਜੀ ਕਹਿਣ ਲੱਗੇ ਭਾਈ ਬੁੱਧੂ ਜੇ ਸਿੱਖ ਨੂੰ ਤੂੰ ਮੋੜਿਆ ਕਬੂਲ ਬੋਲੇ ਧੀਰਸਨਾ ਤੇ ਆਪ ਗੁਰੂ ਨਾਨਕ ਬੈਠਾ ਸੀ ਔਰ ਆਵਾ ਤੇਰਾ ਕੱਚਾ ਹੀ ਰਹੇਗਾ ਪਾਤਸ਼ਾਹ ਇਸ ਗਰੀਬ ਨੂੰ ਵੀ ਤਾਰੋ ਬੜਾ ਕਰ ਜਾ ਚੁੱਕਿਆ ਹੈ ਤੇਰਾ ਵਿਲਾਗ ਵਿੱਚ ਆਇਆ ਭਾਈ ਬੁੱਧੂ ਸਤਿਗੁਰਾਂ ਨੇ ਪਾਵਨ ਬਚਨ ਕਹੇ ਗਰੀਬ ਨੇ ਆਵਾਜ਼ ਜਗਤ ਦੇ ਕੁਲ ਕਾਇਨਾਤ ਦੇ ਸਿਰਜਣਹਾਰ ਗੁਰਦੇਵ ਦੇ ਬਚਨ ਪਾਤਸ਼ਾਹ ਕਹਿਣ ਲਗੇ ਭਾਈ ਬੁੱਧੂ ਰਵੇਗਾ ਕੱਚਾ ਹੀ ਪੱਕਿਆਂ ਦੇ ਭਾਗ ਇਕ ਜਾਵੇਗਾ ਬਚਨ ਹੋਏ ਗੁਰਦੇਵ ਦੇ ਇਹ ਬੜੀ ਆਵਾਜ਼ ਪਈ ਤਾਂ ਸਵਾਹ ਬੜਿਆਂ ਕਿਲੇ ਦੀ ਕੰਧ ਟਿਕ ਗਈ ਤੇ ਪੱਕਿਆਂ ਦੀ ਭਾ ਕੱਚੀਆਂ ਇੱਡਾਂ ਵਿਗ ਗਈਆਂ ਪਰ ਇਹ ਆਵਾ ਕੱਚਾ ਹੀ ਰਿਆ ਪੱਕਾ ਨਹੀਂ ਪਰ ਬਚਨ ਗੁਰੂ ਦੇ ਸਿੱਖ ਗੁਰਮੁਖ ਦੇ ਕਿ ਰੱਬ ਦੇ ਭਗਤ ਦੇ ਜੋ ਬਚਨ ਉਹ ਅਟਲ ਹੁੰਦੇ ਨੇ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸਾਧੂ ਬੋਲੇ ਸਹਿਜ ਸੁਭਾਏ ਸਾਧੂ ਕਾ ਬੋਲੇਆ ਵਿਰਥਾ ਨਾ ਜਾਏ ਉਹ ਵਿਅਥ ਨਹੀਂ ਜਾਂਦਾ ਉਹ ਸਤ ਹੀ ਹੁੰਦਾ ਹੈ ਫਾਤਿਸ਼ਾ ਫਰਮਾਉਂਦੇ ਨਹੀਂ ਆਪਨੇ ਸੰਤ ਤੋਂ ਦੁਖਰੇ ਪਿਆਰੇ ਤੂੰ ਸੰਤਨ ਕੇ ਪ੍ਰਾਨਾ ਜੀਓ ਕੀ ਮੇਰੇ ਵਾਹਿਗੁਰੂ ਤੇਰੇ ਜੋ ਆਪਣੀ ਸੰਤ ਖਰੀ ਤੇਨੂੰ ਬੜੇ ਪਿਆਰੇ ਕਿ ਮੇਰੇ ਕਿਉਂਕਿ ਸੰਤ ਭਗਤ ਰੱਬ ਦੇ ਸੁਪੁੱਤਰ ਸਫਲ ਜਨਮ ਖਦ ਜਨਕਾ ਉਪਜਿਆ ਜਿਨਕੀਨੋ ਸੌਤ ਵਧਾਤਾ ਜਿਨ੍ਹਾਂ ਨੇ ਪਰਮੇਸ਼ੁਰ ਨੂੰ ਵੀ ਸੌਤ ਰਾ ਜਨਮ ਸੁਖੀ ਸੌਤਰਾ ਤੇ ਔਤਰਾ ਦੋ ਮੁਹਾਵਰੇ ਨੇ ਪੰਜਾਬੀ ਇਨ੍ਹਾਂ ਦੇ ਕਰ ਔਲਾਦ ਨਾ ਹੋਵੇ ਉਹਨੂੰ ਔਤਰਾ ਕਹਿੰਦੇ ਨੇ ਸੋ ਤਦਾ ਪਰਮੇਸ਼ਰ ਨੂੰ ਵੀ ਉਲਾਹਦ ਵਾਲਾ ਪੁੱਤਰ ਵਾਲਾ ਸੰਤਾਂ ਦੇ ਬਣਾਇਆ ਕਿਉਂਕਿ ਜੋ ਰਾਖੋ ਤੇ ਜੰਗ ਦੀ ਸਿਫਤ ਬੜਿਆਈ ਉਹ ਪਰਮੇਸ਼ਰ ਦੀ ਬੜਿਆਈ ਹਰੀ ਦੀ ਬੜਿਆਈ ਹੈ ਜਦੋਂ ਪਰਮੇਸ਼ਰ ਨੂੰ ਆਪਣੀ ਬੜਿਆਈ ਭੌਂਦੀ ਹੋਵੇ ਮੇਰੀ ਜਗਤ ਵਿੱਚ ਜੈ ਜੈਕਾਰ ਹੋਵੇ ਤੇ ਆਪਣੇ ਭਗਤ ਦੀ ਜੈ ਜੈਕਾਰ ਕਰਦਾ ਸਤਿਗੁਰਾਂ ਦੀ ਪਾਵਨ ਬਚਨ ਵੀ ਨੇ ਜੋ ਹਰ ਅਦਾਸਨ ਕੀ ਉਸਤਤ ਹੈ ਸਾਖ ਹਰ ਕੀ ਵਡਿਆਈ ਹਰ ਆਪਣੀ ਵਡਿਆਈ ਭਾਵ ਦੀ ਜਨਕ ਆਜੈ ਕਾਰ ਕਰਾਈ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੀ ਸਭ ਕੋਈ ਸਭ ਕੋਈ ਜੈ ਜੈਕਾਰਾਂ ਕਰਦਾ ਉਹਨਾਂ ਦੀ ਵਡਿਆਈ ਸ਼ੋਭਾ ਜੁਗਾਂ ਜੁਗੰਤਰਾਂ ਤੱਕ ਹੁੰਦੀ ਰਹਿੰਦੀ ਹੈ ਉਹ ਨਾਂ ਦੀ ਸ਼ੋਭਾ ਜਗ ਜਗ ਹੋਈ ਕੋਏ ਨਾ ਮੇਟਣ ਹਾਰਾ ਦਾਨਕ ਤਿੰਨ ਕੈ ਸਦ ਬਲੇ ਘਾਰੇ ਜਿਨ ਹਰ ਰੱਖਿਆ ਉਹ ਦਤਾਰਾ ਪਾਤਸ਼ਾਹ ਫਰਮਾਉਂਦੇ ਤੂੰ ਸੰਤਾਂ ਦਾ ਹੀ ਵਾਹੇ ਗੁਰੂ ਪ੍ਰਾਨ ਰੂਪ ਉਹਨ ਸੰਤਨ ਕੈ ਮੇਰਾ ਮਨ ਕੋ ਰੋਬਾਨੇ ਜਿਨ ਤੂੰ ਜਾਤਾ ਜੋ ਤੁਧ ਮੰ ਭਾਨੇ ਉਨ ਸੰਤ ਜਨਾਂ ਉਪਰੋਂ ਮੇਰਾ ਮਨ ਕੁਰਬਾਨ ਹੁੰਦਾ ਜਿਨ੍ਹਾਂ ਨੇ ਤੂੰ ਜਾਣਿਆ ਜੋ ਤੇਰੇ ਬੰਦ ਵਿੱਚ ਭਾਗ ਗਏ ਤੈਨ ਕੈ ਸੰਗ ਸਦਾ ਸੁਖ ਪਾਇਆ ਹਰ ਦਸ ਨਾਨਕ ਤ੍ਰਿਪਤ ਅਗਾਧਾ ਜੀਓ ਤੈਨ ਕੈ ਸੰਗ ਸਦਾ ਸੁਖ ਪਾਇਆ ਹਰ ਦਸ ਨਾਨਕ ਤ੍ਰਿਪਤ ਅਗਾਧਾ ਜੀਓ ਕੀਵੇ ਦੇ ਵਾਹਿਗੁਰੂ ਜਿਨ ਪੁਰਸ਼ਾ ਨੇ ਤਿਨ ਸੰਤ ਜਨਾਂ ਦਾ ਸੰਗ ਕੀਤਾ ਤੇਰੇ ਜਨਾਂ ਦੇ ਚਨ ਪਾਸੇ ਤੇਨਾਂ ਨੇ ਸਦੀਵੀ ਸੁਖ ਪਾਇਆ ਸੁਖਾਂ ਵਿੱਚ ਵਸਾ ਹੋਇਆ ਤੈਨਾਂ ਦਾ ਮਨ ਵਾਹਿਗੁਰੂ ਦੇ ਨਾਮ ਦਾ ਰਸ ਲੈ ਕੇ ਲੋਕ ਪਰਲੋਕ ਦੇ ਵਿਸ਼ਿਆਂ ਤੋਂ ਤ੍ਰਿਪਤ ਹੋ ਗਏ ਮਾ ਜੋ ਮਖਲਾ ਉਪੰਜੋਵਾਂ ਤੂੰ ਜਲ ਨਿਧ ਹਮ ਮੀਨ ਤੁਮਾਰੇ ਤੇਰਾ ਨਾਮ ਬੂੰਦ ਹਮ ਚਾਤ ਰਕ ਤਿਕ ਹਾਵੇ ਕੀ ਮਹਾਦਾ ਤੂੰ ਜਲ ਦਾ ਸਮੁੰਦਰ ਅਸੀਂ ਜੀਵ ਤੇਰੇ ਵੇਖੇ ਰਹਿਣ ਵਾਲੇ ਮੱਚ ਤੇਰਾ ਨਾਮ ਜਲ ਦੀ ਬੂੰਦ ਸਮ ਅਸੀਂ ਜੀਵ ਤੇਰੇ ਖੰਤ ਰ ਭੀਹੇ ਤੁਮਰੀ ਆਸ ਪਿਆਸਾ ਤੁਮਰੀ ਉਮ ਕੀ ਸੰਗ ਮਨ ਲੀਨਾ ਨੀਓ ਤੇਰੀ ਹੀ ਆਸਾ ਤੇਰੇ ਦਰਸ਼ਨ ਦੀ ਅਤਿ ਤ੍ਰਿਖਾ ਪਿਆਸ ਸਾਡਾ ਮਨ ਤੇਰੀ ਸੰਗ ਹੀ ਲੈਣ ਹੋ ਰਿਹਾ ਜਿਉਂ ਬਾਦ ਕ ਭੀਖੀ ਰਿਆਗਵ ਜਿਉਂ ਨਿਰਤ ਤਦ ਤਦ ਦੇਖ ਸੁਖਵਾਂ ਜਿਵੇਂ ਮਾਤਾ ਦਾ ਦੁੱਧ ਪੀ ਕੇ ਬਾਲਕ ਦਿੱਪਤ ਹੁੰਦਾ ਜੈਸੇ ਨਿਰਤਨ ਧਨ ਪ੍ਰਾਪਤ ਹੋਇਆ ਦੇ ਕੇ ਸੁਖ ਪਾਉਂਦੇ ਨੇ ਤੇ ਕਾ ਵੰਦ ਜਲ ਪੀਵਤ ਠੰਡਾ ਤਿਉ ਹਰ ਰੰਗ ਇਹੋ ਮਨ ਨ ਭੀਨਾ ਜੀਉ ਜੈਸੀ ਪਿਆਸਾ ਬੁਸ ਜਲ ਠੰਡਾ ਪੀ ਕੇ ਬਸੰਦ ਤੈਸੇ ਇਹ ਮਨ ਕੀ ਮੇਰੇ ਵਾਹਿਗੁਰੂ ਤੇਰੇ ਸਾਥ ਭਿਦਿਆ ਹੋਇਆ ਸੁਖੀ ਹੁੰਦਾ ਕਿ ਤੇਰਾ ਨਾਮ ਸਿੰਧਣ ਕਰਕੇ ਅਤੀ ਸੁਖ ਹੁੰਦਾ ਜਿਉ ਆਗਿਆ ਰਹੇ ਦੀਪਕ ਪਰਗਾਸਾ ਬਦਤਾ ਚਿਤਵਤ ਪੂਰਨ ਆਸਾ ਜੈਸੀ ਹਨੇਰੀ ਵਿੱਚ ਦੀਵਕ ਦੇ ਪ੍ਰਕਾਸ਼ ਹੋਣ ਕਰਕੇ ਆਨੰਦ ਹੁੰਦਾ ਜੈਸੀ ਪਤੀ ਪ੍ਰਦੇਸ਼ ਗਏ ਇਸ ਤਰੀ ਚਿੰਤਨ ਕਰਦੀ ਹੈ ਤਾਂ ਇਸ ਪਾਤਸ਼ਾ ਪਰਮਉਦੇ ਨਹੀਂ ਪਤੀ ਦੇ ਮਿਲਣੇ ਸੀ ਉਸ ਦੀ ਆਸਾ ਪੂਰਨ ਹੋ ਜਾਂਦੀ ਤਾਂ ਬੜਾ ਆਨੰਦ ਪ੍ਰਾਪਤ ਹੁੰਦਾ ਮਿਲਦਾ ਹੈ ਮੈ ਲਪ੍ਰੀਤਮ ਜਿਉ ਹੋਤ ਆਨੰਦ ਯੋਗ ਆਦਰਦੰਤ ਮਾਣ ਰੰਗੀਦਾ ਜੀਓ ਜੈਸੀ ਮਿੱਤਰ ਦੇ ਮਿਲਣ ਕਰਕੇ ਮਿੱਤਰ ਨੂੰ ਆਨੰਦ ਹੋ ਜਾਂਦਾ ਕਿ ਮਿੱਤਰ ਦਾ ਮੇਲ ਹੋਇਆ ਹੈ ਤੈਸੇ ਹੀ ਹੈ ਵਾਹਿਗੁਰੂ ਆਪ ਦੇ ਪ੍ਰੇਮ ਵਿੱਚ ਰੰਗਿਆ ਹੋਇਆ ਮੇਰਾ ਮਨ ਆਨੰਦ ਨੂੰ ਪ੍ਰਾਪਤ ਹੁੰਦਾ ਹੈ ਸੰਤ ਨਮੋ ਕੋ ਘਾਤਮਾਦ ਗਪਾਇਆ ਸਾਧ ਕੇ ਰਵਾਲ ਘਰ ਸੰਗ ਗਜਾਇਆ ਕੀ ਮਿਹਰੀ ਵੰਕੇ ਗੁਰੂ ਗੁਰੂ ਨਾਨਕ ਸੰਤ ਜਨਾਂ ਨੇ ਮੈਨੂੰ ਤੇਰੇ ਰਸਤੇ ਤੇਦੇ ਮਾਰਗ ਵਿੱਚ ਪਾ ਦਿੱਤਾ ਐਸੇ ਮਾਰਗ ਤੇ ਤੇਰੀ ਜਨਾਂ ਨੇ ਤੋਰਿਆ ਸੰਤ ਜਨ ਜੋ ਕਿਰਪਾਲੂ ਨੇ ਇਹਨਾਂ ਨੇ ਘਰੀ ਵਾਹਿਗੁਰੂ ਤੇਰੇ ਸਾਥ ਵੇਦੂ ਗਜਾ ਦਿੱਤਾ ਕਿਉਂਕਿ ਆਪ ਦੱਤੇ ਨਹੀਂ ਆਪ ਜਪਦੇ ਨੇ ਉਹਨਾਂ ਨੇ ਜਪਣ ਲਾ ਦਿੱਤਾ ਆਵਿਸ਼ਕ ਪ੍ਰੇਮ ਵਾਲਾ ਕਰ ਦਿੱਤਾ ਖਾਦ ਹਮਰਾ ਹਮ ਖਾਦ ਕੇ ਦਾਸ ਨਾਨਕ ਸ਼ਬਦ ਗੁਰੂ ਸੱਚ ਦੀਨਾਂ ਜੀਉ ਖਾਦ ਖਮਰਾ ਹਮ ਖਾਦ ਕੇ ਦਾਸ ਨਾਨਕ ਸ਼ਬਦ ਗੁਰੂ ਸੱਚ ਦੀਨਾਂ ਜੀਉ ਈ ਵਾਹਿਗੁਰੂ ਤੂੰ ਸਾਡਾ ਸਵਾਮੀ ਅਸੀਂ ਆਪ ਦੇ ਦਾਸ ਸੱਚਾ ਉਪਦੇਸ਼ ਮੈਨੂੰ ਗੁਰੂ ਨੇ ਬਖਸ਼ਿਆ ਦਿੱਤਾ ਭਾਵੇਂ ਕਿ ਸਤਗੁਰੂ ਦੁਆਰਾ ਆਪ ਦਾ ਸਰੂਪ ਜਾਣਿਆ। ਵਾਜ ਮਗੱਲਾ ਉਪੰਜੋ ਵਾ ਅੰਮ੍ਰਿਤ ਨਾਮ ਸਦਾ ਦੇਦਾ ਮਲਿਆ ਸੁਖ ਦਾਈ ਦੁਖ ਵਡਾਰਨ ਹਰੀਆ ਏ ਮਹਾਰਾਜ ਤੇਰਾ ਨਾਮ ਅਮਰਤ ਸੁਮਾਨ ਸਦੀਵੀ ਨਿਰਮਲ ਹੈ। ਨਿਰਮਲ ਕਰਨ ਵਾਲਾ ਸੁੱਖਾਂ ਦੇ ਦੇਣ ਵਾਲਾ ਦੁੱਖਾਂ ਦੇ ਦੂਦ ਕਰਨ ਵਾਲਾ ਹੈ ਆਵਰ ਸਾਰ ਸਾਦ ਚਖ ਸਗਲੇ ਦੇਖੇ ਮਨ ਘਰ ਰਸ ਸਭ ਤੇ ਬੀਠਾ ਜਿਉ ਏ ਪ੍ਰਭੂ ਸਾਡੇ ਪਦਾਵਤਾ ਦੇ ਸੁਆਦ ਮਨ ਦੇ ਵਿੱਚ ਚਖ ਕੇ ਦੇਖੇ ਤੂੰ ਤੇਰੇ ਨਾਮ ਦਾ ਰਸ ਇਹਦੀ ਬੰਦਗੀ ਦਾ ਸਰੇ ਪਦਾਰਥਾਂ ਤੋਂ ਅਧਿਕ ਮਨ ਵਿੱਚ ਮਿੱਠਾ ਪਿਆਰਾ ਲੱਗਿਆ ਜੋ ਜੋ ਪੀਵੇ ਸੋ ਤ੍ਰਿਪਤਾਵੈ ਅਮਰ ਹੋਵੇ ਜੋ ਨਾਮ ਰਸ ਪਾਵੈ ਐਸੇ ਨਾਮ ਅਮਰਤ ਨੂੰ ਜੋ ਜੋ ਪੁਰਸ਼ ਪੀਂਦਾ ਸੋ ਸੋ ਤ੍ਰਿਪਤ ਹੋ ਜਾਂਦਾ ਜੋ ਨਾਮ ਰਸ ਨੂੰ ਪੌਂਦਾ ਉਹ ਅਮਰ ਹੋ ਜਾਂਦਾ ਨਾਮਨ ਦਾਨ ਤੇ ਸਹਿਬ ਰਾਪਤ ਜਿਸ ਸ਼ਬਦ ਗੁਰੂ ਮਨ ਉਠਾ ਜਿਓ ਨਾਮ ਰੂਪੀ ਖਜ਼ਾਨਾ ਇਸ ਨੂੰ ਮਿਲਦਾ ਤੇ ਮਨ ਦੇ ਵਿੱਚ ਗੁਰੂ ਦਾ ਵਿਦੇਸ਼ ਵਸਿਆ ਜੇ ਨਾ ਹਰ ਸੋ ਪਾਇਆ ਸੋ ਤ੍ਰਿਪਤ ਅਘਨ ਜਿਨ ਹਰ ਸਾਧ ਆਇਆ ਸੋ ਨਾਹੀਂ ਡੁਲੰਗਾ ਜਿਸ ਪੁਜਨੇ ਪਿਆਰਿਓ ਪਰਮੇਸ਼ਰ ਦੇ ਨਾਮ ਦਾ ਰਸ ਪਾਇਆ ਉਹ ਅੰਤਰ ਵਾਹ ਤੋਂ ਤ੍ਰਿਪਤ ਹੋਇਆ ਲੋਕ ਪ੍ਰਲੋਕ ਦੇ ਪਦਾਰਥਾਂ ਦੀ ਵਾਸ਼ਨਾ ਤੋਂ ਰਹਿਤ ਹੋਇਆ ਜਿਸ ਪੁਸ਼ਕ ਨੇ ਗਰੀ ਰਸ ਦਾ ਸੁਆਦ ਪਾਇਆ ਉਸ ਦਾ ਚਿੱਤ ਪਦਾਰਥਾਂ ਵਿੱਚ ਨਹੀਂ ਡੋਲਿਆ ਭਾਵ ਉਹ ਪੁਰਸ਼ ਮਾਇਕ ਪਦਾਰਥਾਂ ਤੋਂ ਵਿਰਾਗਵਾਣ ਹੋ ਗਿਆ ਕਿਉਂਕਿ ਪਰਮਾਤਮਾ ਦੀ ਪਹਿਲੀ ਮੰਜ਼ਲ ਪਿਆਰੀ ਉਹ ਵਿਰਾਗ ਹੈ ਪਹਿਲ ਪੁਰਸਾ ਵੇਲਾ ਮਨੁ ਮੈ ਰਾਗ ਭਇਆ ਦਰਸ਼ਨ ਦੇਖਨੇ ਕਾ ਚਾਉ ਧਨ ਸੋ ਤੇਰਾ ਤਾ ਮਦ ਵਿਰਾਗੀ ਹੈ ਦਰਸ਼ਨ ਦੀਏ ਬਲਾਕਾ ਕਿਉਂਕਿ ਪਰਮਾਤਮਾ ਦੀ ਪਹਿਲੀ ਮੰਜ਼ਲ ਵਿਦਾਗ ਪਾਤਸ਼ਾਹ ਪਰਮਾਉਂਦੇ ਨਹੀਂ ਤੇ ਸਹਿਬਰਾਬਤ ਹਰ ਘਰ ਨਾਮ ਜਿਸ ਬਸਤਿ ਕ ਭਾਗੀ ਠਾ ਜਿਓ ਕੀ ਵਿਦੇਵਾਹੀ ਗੁਰੂ ਤੇਰਾ ਨਾਮ ਕਿਸ ਨੂੰ ਮਿਲਿਆ ਪ੍ਰਾਪਤ ਹੋਇਆ ਜਿਸ ਦੇ ਮਸਤਕ ਵਿੱਚ ਅਤੀ ਭਾਗ ਜਿਸ ਦੇ ਮਸਤਕ ਵਿੱਚ ਅਤੀ ਪੁੰਨ ਲਿਖਿਆ ਹੋਇਆ ਨੂੰ ਮਿਲਦਾ ਖਾ ਦੇ ਇੱਕ ਸਖਤ ਆਇਆ ਵਰਸਾਣੇ ਬਹੁਤ ਤੇਰੇ ਤਿਸ ਲਗ ਮੁਕਤ ਭਏ ਕਣੇ ਰੇ ਕੀ ਵਾਹੀ ਗੁਰੂ ਜਦ ਤੂੰ ਇੱਕ ਦੇ ਹੱਥ ਆਇਆ ਤਾਂ ਉਸ ਤੇ ਬਹੁਤ ਬਰਸਾਏ ਉਦੀ ਸੰਗਤ ਕਰਕੇ ਬਹੁਤ ਅਪੁਸ਼ ਮੁਕਤ ਹੋ ਗਏ ਨਾਮ ਨਦਾਨਾ ਗੌਰਵ ਖਵਾਈ ਹੈ ਕੋ ਨਾਨਕ ਵਿਰਲੀ ਢੀਠਾ ਜੀਓ ਨਾਮ ਰੁੱਖ ਜਾਣਾ ਗੁਰੂ ਤੋਂ ਆਦਾ ਮਿਲਦਾ ਸੋ ਥੋੜਿਆਂ ਨੇ ਦੇਖਿਆ ਨਾਨਕ ਕੋ ਨਾਨਕ ਵਿਰਲੀ ਢੀਠਾ ਜੀਓ ਹੈਰ ਬੱਲੇ ਨਾਹੀ ਘਣੇ ਐ ਲੋ ਫਕੜ ਸੰਸਾਰ ਜਗ ਮੈਂ ਉਤਮ ਕਾਢੀ ਐ ਵੇ ਲੈ ਕੇ ਕੀ ਹੋ ਵੇ ਲੈ ਵਾਜੋ ਮਗਲਾ ਉਪਾਂਜੋ ਨਿੱਧ ਸਿਧ ਰਿੱਧ ਹਰ ਹਰ ਖਾਦੋ ਮੇਦਾ ਜਨਮ ਪਦਾਰਤ ਗਹਿਰ ਗਵੀਰ ਸਤਗੁਰੂ ਪਾਤਸ਼ਾਹ ਫਰਮਾਉਂਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਕੀ ਮੇਰੀ ਪਰਬਤ ਗਾਉ ਵਿਨੋ ਖਦ ਦੀ ਨਿੱਧਾ ਸਿੱਧੀਆਂ ਔਰਿੱਧਾਂ ਨੇ ਖੀ ਗਹਿਰ ਖੀ ਅਚਲ ਸਰੂਪ ਪਰਮੇਸ਼ਰ ਤੇਰੀ ਕਿਰਪਾ ਤੇ ਮੇਰਾ ਜਨਮ ਪਦार्थ ਸਫਲ ਹੋਇਆ ਨਿੱਧ ਸਿੱਧ ਰਿੱਧ ਖਾਦ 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 ਮੀਦ ਹੈ ਮੇਰਾ ਵਾਹੀਂ ਗੁਰੂ ਖਦੀ ਹੀ ਨਿੱਧਾ ਸਿੱਧੀਆਂ ਔਰਿੱਧਾਂ ਦੇ ਕਿਉਂਕਿ ਮੇਰਾ ਮਾਲਕ ਮਿਲੇਆ ਜਨਮ ਸਫਲ ਹੋਇਆ ਲੱਖ ਕੋਟ ਖੁਸ਼ੀਆਂ ਰੰਗ ਰਾਵੈ ਜੋ ਗੁਰ ਲਾਗਾ ਪਾਈ ਦਿਓ ਜੋ ਪੁਜ ਗੁਰੂ ਦੇ ਚਰਨੀ ਲਗਿਆ ਸੋ ਲੱਖਾਂ ਖੁਸ਼ੀਆਂ ਨੂੰ ਕਰੋੜਾਂ ਆਨੰਦਾਂ ਨੂੰ ਪਿਆਰੀਓ ਭੋਗਦਾ ਪੌਂਦਾ ਦਰਸਨ ਦੇਖ ਤ ਭੈ ਪੁਨੀਤਾ ਸਗਲ ਉਦਾਰੇ ਭਾਈ ਮੀਤਾ ਤਿਨਾਂ ਦਾ ਦਰਸ਼ਨ ਕਰਿਆ ਇਤ ਲੋਗ ਵੀ ਪੁਨੀਤ ਹੋ ਗਏ ਦੀਨਾਂ ਨੇ ਭਾਈ ਬਿੱਤਰਿਆਦਿਕ ਸੰਪੂਰਨ ਦਾ ਉਧਾਰ ਕੀਤਾ ਆਗਮ ਆਗੋਚਦ ਸੁਆਮੀ ਆਪਣਾ ਗੁਰ ਕੇਰਪਾ ਤੇ ਸੱਚ ਧਾਈ ਦਿਓ ਮਦ ਬਾਣੀ ਦੇ ਵਿਸ਼ੇ ਸੱਚ ਸੂਪ ਆਪਣਾ ਸੁਆਮੀ ਜਾਣ ਕੇ ਗੁਰੂ ਦੀ ਕਿਰਪਾ ਕੇ ਆਪ ਨੂੰ ਕੀ ਮੇਰੇ ਵਾਹੇ ਗੁਰੂ ਗੁਰੂ ਨਾਨਕ ਤੇ ਆਉਂਦੇ ਜਾ ਕੋ ਖੋਜੇ ਸਰਬ ਆਪਾਈ ਬੜਾ ਭਾਗੀ ਦਰਸ਼ਨ ਕੋ ਵਿਰਲਾ ਪਾਏ ਕੈਨੂ ਸਾਰੇ ਜੀਵ ਅਨੇਕ ਉਪਾਵਾਂ ਕਰਕੇ ਖੋਜਦੇ ਨੇ ਤੁਸੀਂ ਆਪਣੇ ਆਪ ਦੇ ਦਰਸ਼ਨ ਉੱਤਮ ਕਰਮਾਂ ਵਾਲਾ ਕੋਈ ਵਿਰਲਾ ਪੁਰਸ਼ ਹੀ ਪਾਉਂਦਾ ਹੈ ਓ ਚਾਪਾਦ ਆ ਗੂਚਰਤਾ ਦਾ ਓ ਮਹਿਲ ਗੁਰੂ ਦੇਖਾਈ ਜਿਓ ਇਹ ਸਤਬਤ ਉੱਚੇ ਅਪਾਰ ਮਨ ਬਾਣੀ ਦੇ ਵਿੱਚ ਇਹਦਾ ਜੋ ਸਰੂਪ ਸਤਾਨ ਸੋ ਮੈ ਸਰੂਪ ਦੀ ਪ੍ਰਾਪਤੀ ਰੂਪ ਜਗਾ ਗੁਰੂ ਨੇ ਦਿਖਾਈ ਗਹਿਰ ਗੰਵੀਰ ਅੰਮ੍ਰਿਤ ਨਾਮ ਤੇਰਾ ਮੁਕਤ ਭਇਆ ਜਿਸ ਦੇ ਦਰ ਵਸੇਦਾ ਕੀ ਗਹਿਰ ਗੰਵੀਰ ਪਰਮੇਸ਼ਰ ਅੰਮ੍ਰਿਤ ਧੂਪ ਤੇਰਾ ਨਾਮ ਜਿਸ ਪੁੱਛ ਦੇ ਹਿਰਦੇ ਵਿੱਚ ਵਸਿਆ ਉਹ ਮੁਕਤ ਹੋਇਆ ਹੈ ਗੁਰ ਬੰਧਨ ਤੈਨਕੇ ਸਗਲੇ ਕੱਟ ਜਨਾਨੰਦਕ ਸਹਿਜ ਸੁਮਾਈ ਜਿਓ ਗੁਰ ਬੰਧਨ ਤੈਨਕੇ ਸਗਲੇ ਕੱਟ ਜਨਾਨੰਦਕ ਸਹਿਜ ਸੁਮਾਈ ਜਿਓ ਗੁਰੂ ਨੇ ਤਿਨਾਂ ਦੇ ਸੰਪੂਰਨ ਬੰਧਨ ਕੱਟ ਦਿੱਤੇ ਬਖਸ਼ਿਸ਼ਾਂ ਹੋਈਆਂ ਉਸ ਤੋਂ ਪੂਛਰੀ ਰੂਪ ਵਿੱਚ ਗਿਆਨ ਵਿੱਚ ਸਥਿਤੀ ਹੋ ਗਈ ਇੱਕ ਹੋ ਗਏ ਵਾਜੋ ਮਗਲਾ ਉਪਨਜੋ ਬੋ ਪ੍ਰਭ ਕਿਰਪਾ ਦੇ ਹਰ ਹਰ ਧਿਆਵੋ ਪ੍ਰਭੂ ਦਇਆ ਤੇ ਮੰਗਲ ਲਗਾਓ ਕੀ ਵਿਧੇ ਵਾਹੀ ਗੁਰੂ ਗੁਰੂ ਨਾਨਕ ਤੇਰੀ ਕਿਰਪਾ ਕਰਕੇ ਕਦ ਖਦਾਂ ਨਾਮ ਜਪਦੇ ਖਾ ਤੇ ਆਉਂਦੇ ਕਿ ਪ੍ਰਭ ਤੌੜੀ ਦਇਆ ਤੇ ਮੰਗ ਰੂਪ ਜਸ ਗਾਇਨ ਕੀਤਾ ਕਾ ਗੁਣ ਗਾਉਂਦੇ ਖਾ ਤੇਰੇ ਓਟ ਦਵੈਠ ਤ ਸੋਵਤ ਜਾਗਤ ਖਾ ਤੇ ਆਈਐ ਸਗਲ ਅਵਰਦਾ ਜੀਓ ਕੇ ਵਾਹਿਗੁਰੂ ਉੱਠਦੇ ਬੈਠਦੇ ਜਾਗਦੇ ਸੋਵਦੇ ਸੰਪੂਰਨ ਆਦ ਬਲਬ ਤੇਰਾ ਧਿਆਨ ਕਰੀ ਕੀ ਤੇਰੇ ਨਾਮ ਨੂੰ ਜਪੀਏ ਪਿਆਰਿਓ ਉਸ ਪਰਮੇਸ਼ਰ ਨੂੰ ਰਹਾਦੀਏ ਜੋ ਕੁੱਲ ਕਾਇਨਾਤ ਦਾ ਸਿਰਜਣਹਾਰ ਆਪ ਜਗਤ ਦਾ ਮਾਲਿਕ ਇਸ ਅਮੋਲਕ ਜਨਮ ਦਾ ਲਾਖਾ ਲੈ ਲਈ ਕਿਉਂਕਿ ਮਨੁੱਖ ਇੱਕ ਵਾਰ ਆਇਆ ਹੈ ਦੁਆਰਾ ਇਸ ਸਮਾਂ ਮਿਲਿਆ ਉਸ ਪਰਮੇਸ਼ਰ ਨੇ ਜਨਮ ਅਮੋਲਕ ਦਿੱਤਾ ਇਸ ਜਨਮ ਦਾ ਲਾਖਾ ਲਈਏ ਪ੍ਰਾਣੀ ਤੂੰ ਆਇਆ ਲਾਖਾ ਤੋ ਲਾਹਾ ਖਟਣ ਹੀ ਆਈ ਹੈ। ਦਾਬ ਨੂੰ ਜਪ ਨਿਤ ਦਾ ਨੀਮੀ ਬਾਣ ਪਾਤਸ਼ਾਹ ਫਰਵਾਉਂਦੇ ਨਹੀਂ। ਉਠਤ ਬੈਠਤ ਸੋਵਤ ਜਾਗਤ ਖਾਦ ਧਿਆਈ ਹੈ। ਸਗਲ ਅਵਰਦਾ ਸੰਪੂਤ ਆਦਵਲਾ ਵਿੱਚ ਧੀਰਾ ਕੀ ਛੀਬੇ ਵਾਹੀਂ ਗੁਰੂ ਧਿਆਨ ਕਰੀਏ ਤੇਰੇ ਨਾਮ ਨੂੰ ਜਪੀ। ਨਾ ਮੈਂ ਉਹ ਕਦਮ ਉਹ ਸਾਧੂ ਦੀਆ ਕਿਲਬ ਕਾਟੇ ਨਰਵ ਲਖੀਆ ਕੀ ਵੀਰੇ ਵਾਹੇ ਗੁਰੂ ਗੁਰੂ ਨਾਨਕ ਤੇਰਾ ਨਾਮ ਰੂਪੀ ਦਾਤੂ ਕਿਉਂਕਿ ਨਾਮ ਦਾਤੂ ਹੈ ਸਾਰੇ ਲੋਕਾਂ ਦੀ ਦਾਤੂ ਪਿਆਰੀ ਉਹ ਪਰਮੇਸ਼ਰ ਦਾ ਨਾਮ ਹੈ ਔਰ ਗੁਰੂ ਨੇ ਵੰਡੂ ਬਖਸ਼ਿਆ ਇਸ ਹਰੀ ਨਾਮ ਨੇ ਮੇਰੇ ਸੰਪੂਰਨ ਪਾਪ ਕੱਟ ਦਿੱਤੇ। ਮੇਰਾ ਮਨ ਨਿਰਮਲ ਹੋਇਆ ਕਿਉਂਕਿ ਸਰਬ ਰੋਗ ਕਾ ਔਖਦ ਨਾਮ ਕਲਿਆਣ ਰੂਪ ਮੰਗਲ ਗੁਣ ਗਾਮ ਸਾਰੇ ਰੋਗਾਂ ਦੀ ਦਾਰੂ ਦਾ ਨਾਮ ਹੈ। ਉਹ ਨਾਮ ਮਿਲਦਾ ਕਿ ਤੁੰਕ ਇਸ ਸਾਧੂਆਂ ਤੋਂ ਮਿਲਦਾ ਹੈ ਅੰਧ ਖਾ ਤੇ ਬਾਣੀ ਪੂੰਜੀ ਸੰਤਨ ਹੱਥ ਲਾ ਕੇ ਕੂੰਜੀ ਨਾਮ ਦੇ ਰਸੀ ਰੱਬ ਦੇ ਜਨ ਪਿਆਰੇ ਨੇ ਆ ਰਾਮ ਨਾਮ ਸੰਤਨ ਘਰ ਪਾਇਆ ਪਿਆਰੀਓ ਇਹ ਰੱਬ ਦੇ ਜਨਾਂ ਤੋਂ ਦਾਤ ਮਿਲਣੀ ਹੈ ਆਨੰਦ ਭਿਆਨਕ ਸੀ ਸਭ ਪੀਰਾ ਸਗਲ ਬਿਨ ਆਪਸੀ ਕਰ ਦਰਦਾ ਜਿਓ ਆਨੰਦ ਭਇਆ ਨਿਕਸੀ ਸਭ ਪੀੜਾ ਸਗਲ ਬਿਨਾਸੇ ਦਰਦਾ ਜਿਓ ਜਿਸ ਕਰਕੇ ਸੰਪੂਰਨ ਹੰਤਾ ਰੂਪ ਪੀੜਾ ਨਿਕਸੀ ਈਰਖਾ ਆਦਿਕ ਦਰਦ ਵੀ ਵਿੰਸ਼ ਕੇ ਜੋ ਈਰਖਾ ਆਦ ਵੈਗਤਾ ਸੀ ਉਹ ਵੀ ਦੋਦ ਕੋ ਪਰਮ ਆਨੰਦ ਪ੍ਰਾਪਤ ਹੋਇਆ ਆਨੰਦ ਭਇਆ ਨਿਕ ਸੀ ਸਭ ਪੀਰਾ ਸਗਲ ਬਨਾਸੇ ਦਰਦਾ ਜੀਉ ਜਿਸ ਕਾ ਅੰਗ ਕਰੇ ਮੇਰਾ ਪਿਆਰਾ ਸੋ ਮੁਕਤਾ ਸਾਗਰ ਸੰਸਾਰਾ ਜਿਸ ਕਾ ਅੰਗ ਕਰੇ ਮੇਰਾ ਪਿਆਰਾ ਸੋ ਮੁਕਤਾ ਸਾਗਰ ਸੰਸਾਰਾ ਕੀ ਮੇਰੀ ਪਿਆਰੀ ਪਰਮੇਸ਼ਰ ਜਿਸ ਦਾ ਤੂੰ ਪੱਖ ਕਰਦਾ ਉਹ pulse ਸੰਸਾਰ ਸਮੁੰਦਰ ਤੋਂ ਛੁੱਟ ਜਾਂਦਾ ਭਾਵ ਮੁਕਤ ਹੋ ਜਾਂਦਾ ਪਾਦ ਹੋ ਜਾਂਦਾ ਜਿਸ ਦੇ ਬਲ ਗੁਰੂ ਆਪ ਅਖੋ ਦਾ ਬਾਲ ਵਿੰਗਾ ਨੇ ਕਹਾਂ ਜਾਵ ਗੁਰੂ ਇਹ ਬਲ ਤਾ ਨਹੀਂ ਕਿ ਆਗਾਦ ਵਿਧਜੈ ਯਾਮ ਗੁਰੂ ਕੋਇ ਬਲ ਲਖ ਵਾਹੇ ਕੀਆ ਕੀ ਜੇ ਲਖਾਂ ਵਾਹਾਂ ਉਦਨ ਵਾਲ ਵੀ ਪਾਣੇ ਕਿਉਂਕਿ ਗੁਰੂ ਵੱਲ ਗੁਰ ਮੇਰੀ ਸੰਗ ਸਦਾ ਕੈ ਨਾ ਗੁਰੂ ਸਦਾ ਅੰਗ ਸੰਗ ਦੁ ਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੀ ਅਪੰਗੰ ਵਿਪੂਤੇ ਸਤ ਕਰੇ ਜਿਨ ਗੁਰੂ ਪਛਾਤਾ ਸੋ ਕਾਹੇ ਕੋ ਦਲਤਾ ਜੀਉ ਹੈ ਸਤ ਸੂਭ ਜਿਸ ਪੁੱਛਨੇ ਗੁਰੂ ਨੂੰ ਤੇਰਾ ਰੂਪ ਕਰਕੇ ਜਾਣ ਲਿਆ ਕਿ ਗੁਰੂ ਮੇਰਾ ਪਰਮੇਸ਼ਰ ਹੈ। ਸੋ ਕਿਸੇ ਤੋਂ ਦੱਸਦਾ ਨਹੀਂ ਕਿ ਭੈ ਨਹੀਂ ਮੰਨਦਾ। ਸੋ ਕਾਹੇ ਕੋ ਦਲਤਾ ਜੀ ਜਿਸ ਨੇ ਜਾਣ ਲਿਆ ਮੇਰਾ ਪਰਮੇਸ਼ਰ ਤੇ ਸਮਰੱਥ ਗੁਰੂ ਹੈ। ਜਬਤੇ ਸਾਧੂ ਸੰਗਤ ਬਾਏ। ਗੁਰ ਘੇਟ ਤਹੋਂ ਗਈ ਬਲਾਈ। ਜਬ ਤੂੰ ਸੰਤ ਜਨਾਂ ਦੀ ਸੰਗਤ ਕਰਕੇ ਕੀ ਮੇਰੇ ਵਾਹਿਗੁਰੂ ਤੇਰੇ ਨਾਮ ਨੂੰ ਪਾਇਆ ਤੇਰੇ ਨਾਮ ਨੂੰ ਜਪਦੇ ਕਾ ਗੁਰੂ ਦੇ ਮਿਲਣ ਕਾ ਸਾਧਗੀ ਤੱਬ ਤੋਂ ਹੰਤਾ ਮਮਤਾ ਦੂਰ ਹੋ ਗਈ ਗੁਰ ਭੇਟ ਤ ਗੋਂ ਗਈ ਬਲਾਈ ਸਾਸ ਸਾਸ ਰੱਗ ਗਾਵੈ ਨਾਨਕ ਸਤ ਗੁਰ ਢਾਗ ਲੀਆ ਮੇਰਾ ਪੜਦਾ ਜੀਓ ਕੀ ਮੇਰੀ ਵਾਹਿਗੁਰੂ ਸਵਾਸ ਸਵਾਸ ਮੈਂ ਤੈਨੂੰ ਗਾਉਂਦਾ ਤੈਨੂੰ ਜਪਦਾ ਹਾਂ ਸਤਿਗੁਰੂ ਨੇ ਮੇਰਾ ਪੜਦਾ ਟੱਕ ਲਿਆ ਕਿਉਂਕਿ ਗੁਰੂ ਆਪਣੇ ਆਪੇਵਕਾਂ ਦੇ ਜਨਾਂ ਦੇ ਪੜਦੇ ਢੱਕਦਾ ਹੈ ਸਾਸ ਸਾਸ ਹਰਗਾਵੈ ਨਾਨਕ ਸਤਿਗੁਰ ਢਾਕ ਲਿਆ ਮੇਰਾ ਪੜਦਾ ਜੀ ਉਹ ਸਤਿਗੁਰੂ ਦੀ ਅਪਦੇਸ਼ ਤੇ ਚੱਲਿਏ ਗੁਰ ਸ਼ਬਦੀ ਗੁਰਮਤੀਏ ਬਣੀਏ ਖੰਡੇ ਵਾਟੇ ਦਾ ਅਮਰ ਤੇ ਛਕੀਏ ਗੁਰੂ ਵਾਲੇ ਬਣੀਏ ਸੰਘ ਕਰੀਏ ਸਤਿ ਪੁਜਾ ਦਾ ਆਪਣਾ ਅਮੋਲਕ ਜਨਮ ਸਫਲ ਹੋ ਜਾ ਕੋ ਜਰਾ ਕੀ ਅਜੁੱਤ ਹੈ ਪਰ ਬ੍ਰਹਮ ਅਬਨਾਸੀ ਅਗਨਹ ਇਸ ਹੀ ਪੂਰਨ ਹੈ ਸਰਬਮੈ ਦੁਖ ਬੰਜਨ ਗੁਣਤਾ सुगी रකාनिरणसाट බिंद गण निधा जा केसादाहीपरम ਪਰ ਹਰ ਹਰੇ ਹੈ ਪੀ ਹੋਵਨੇ ਹਾ ਏ ਸੰਤਹਿ ਕੇ ਸਦਾ ਸੰਗ ਨੇਧ ਏ ਤੁਮ ਕੋ ਰਹੁ ਦਾਸ ਰੂ મે નિરગુણ ગુણ નહીં કોઈ দান કે દી જ નામદાન રાખો હીય પરોય આ